ਜ਼ੁਕਾਮ ਇਸ ਦੇ ਕਾਰਨ ਸਿਰ ਭਾਰਾ ਭਾਰਾ ਜਿਹਾ ਰਹਿੰਦਾ ਹੈ। ਨੱਕ ਵਿੱਚ ਰੇਸ਼ਾ ਜਮ੍ਹਾਂ ਹੋ ਜਾਣ ਨਾਲ ਨੱਕ ਰਾਹੀਂ ਸਾਹ ਲੈਣਾ ਔਖਾ ਹੋ ਜਾਂਦਾ ਹੈ। ਅਜਿਹਾ ਹੋਣ 'ਤੇ ਨਿੰਮ ਦਾ ਇੱਕ ਮੋਟਾ ਡੰਡਾ ਦਰਖਤ ਤੋਂ ਕੱਟ ਲਿਆਓ, ਜਿਸ ਤੋਂ ਘੋਟਣੇ ਦਾ ਕੰਮ ਲੈਣਾ ਹੈ। ਜੇਕਰ ਘਰ ਵਿੱਚ ਪਹਿਲਾਂ ਤੋਂ ਹੀ ਨਿੰਮ ਦਾ ਘੋਟਣਾ ਮੌਜੂਦ ਹੋਵੇ ਤਾਂ ਉਸੇ ਨਾਲ ਕੰਮ ਚੱਲ ਸਕਦਾ ਹੈ। ਉਂਝ ਆਮ ਤੌਰ 'ਤੇ ਘੋਟਣੇ ਨਿੰਮ ਤੋਂ ਹੀ ਬਣੇ ਹੁੰਦੇ ਹਨ। ਨਿੰਮ ਦੇ ਗੁਣਾਂ ਨੂੰ ਮੁੱਖ ਰੱਖ ਕੇ ਕੁੰਡੀ ਨੂੰ ਸਾਫ਼ ਕਰ ਲਓ ਅਤੇ 5 ਗ੍ਰਾਮ ਕਾਲੀ ਮਿਰਚ ਅਤੇ 10 ਗ੍ਰਾਮ ਨਿੰਮ ਦੇ ਪੱਤਿਆਂ ਨੂੰ ਰਗੜਾਈ ਕਰੋ। ਮਗਰੋਂ ਇੱਕਸਾਰ ਗੋਲੀਆਂ ਵੱਟ ਕੇ ਛਾਵੇਂ ਸੁਕਾ ਲਓ। ਤੁਲਸੀ ਦੀ ਚਾਹ ਦੇ ਨਾਲ ਸਵੇਰੇ, ਦੁਪਹਿਰੇ, ਰਾਤ ਨੂੰ 2-2 ਗੋਲੀਆਂ ਛਕੋ। ਇੱਕ ਦਿਨ ਅਤੇ ਰਾਤ ਵਿੱਚ ਹੀ ਜ਼ੁਕਾਮ ਤੋਂ ਛੁਟਕਾਰਾ ਮਿਲ ਜਾਵੇਗਾ।